नहीं इतना लाइव हो गया ना, कोई फिल्टर ना कोई कुछ, इतना ही लाइव होगी। जमा ही चेंज करने में टाइम नहीं मिला। कल वैसे भी केड़ी पुथी मेरी सही नहीं। आज दोस्तों लाइव आ जाओ यार, गल गुल कर ली है माड़ी मोटी। आ जो आ जो आ जो आ जो पुरानी जम नॉर्मल आ नॉर्मल आ नॉर्मल आई ठीक है आ जाओ। यार किवें हटना है। हाँ मैं हूँ देखती हूँ मेरी इत्थे दी ऑडियंस एक्टिव हैगी है कि नहीं। मैनू लैके मैं चेता करा दा भाई, मैं हैगी हाँ हले जिंदी हाँ, क्योंकि एक कुछ हूँ मैं इस करके बार बार दस दी हूँ क्योंकि इत्थे भी वीडियो पाई सी मैं, लाइव हुई सी उदा। मेरे थोड़ी जी घरे ना प्रॉब्लम चलती पई सी, इस करके मैं थोड़ी जी मिस्टेक करती, गोलियां गालियां खा लिया सी मैं, सवेरे उठी बच गई मैं ते थोड़े मुरे। एनीवेज आ जाओ लाइव ते, ते अपने यारा दोस्तों नू कह दो कि लाइव बैठी है थोड़ी भाभी ते आ जाओ। ते जिन्हों भाई यही लगता कि अपना सिस्टम पैसों वाला पैसे लै दे के आप लेंदे देंदे हैं, तो थानू मैं एक गल दसदा, ना करो इदा, ना सोचो, थोड़ी सोच ही गंदी होंगी है। मैनू कोई फर्क नहीं पैंदा, मेरी सेहत ते जमा नहीं फर्क पैंदा। कल भी लाइव हुई सी मैं इंस्टाग्राम ते कमल कौर 9179 ते अपनी फेसबुक आई डी ते भी लाइव हुई सी कमल 786 पेज ते। मैं कहती कहती थक जानी हाँ कि मेरा सरदा बहुत वधिया यूट्यूब फेसबुक इंस्टा तो, तुसी क्यों इन्ना अपना दिमाग खराब कर दे कि पैसे लैके मैं गलत काम करांगी थोड़े नाल। एडा तुसी किद्दा सोच लैंदे हो, मतलब इन्ना गलत ना सोचिया करो। गलत सोचोगे तुहाडा आप दा दिमाग खराब होना, मेरा तो है नहीं, मेरे तो दिमाग ही है नहीं। मैं दिमाग उदों वरतदी हाँ जदों मैनू दिसदा कि हाँ मेरे तो गल ज़्यादा आ रही है। कंफर्टेबल होके बह जानी है यार। लोग जिम जुम जा के पट्ट बनाते हैं, मेरे पट्ट एवं इदा ही है स्ट्रोंग कि यार इदा पढ़िया नहीं जा रहा यार। नेड़े आना पैना, नेड़े जो होंगी फिर लोकी बहुत गंदे आ मैडम जी। शबी की करिए लोगों का, हूँ इन्ह का कोई इलाज नहीं कर सकते, इन्ह की सोच बदल नहीं सकते, इन्ह वर्गे हो नहीं सकते है ना। तो फिर भी पता नहीं लोग इतने क्यों आते हैं, जे थानू मैं माड़ी लगती हूँ कहनू देखते हो यार। तेरे सब कुछ मस्त है बना हुआ है एक बार मिल, हम नहीं मिलेंगे चौधरी, तू जा अपनी भैंस चरा। कमल सिर्फ मेरी है ट्रेंडिंग वीडियो, मैं थोड़ी ही हाँ हाँ यार, मैं किस किदा कमा मैं की दी हाँ, मैं ओदी हाँ जेड़ा जेल च गया सी थोड़े टाइम पहला
दसो की दी है मैं मैडम सो लवली लव यू मैडम। और कुछ पूछना चाहूंगी मेरे बारे कि आजकल की चल रहा की आंदा माइंड च मेरे कुछ पूछना चाहूंगे मुझे भी तो अकेले खा रही हो खाओगे आ करो बटर बिस्किट बहुत बढ़िया है खा लो सबको दे रही हूँ आप सब लोगे खा लो सभी हैं वंड के खाना पड़ेगा बटर। हाउ आर यू कमल तुसी लोगों की परवाह ना क्या करया करो ऐदा दा काम इन्हों का काम मैं पौकना हाँ बिल्कुल सही है तुहानू मेरा दिसे दो थैंक्स अच्छा है बिस्किट हेल्थ दा ध्यान रखो मैं ध्यान रखिया हुआ शिवराज सिंह आप कैसे हो लुकिंग हॉट मैं तो शिवराज तेनू तो मैं चंगा बंदा समझिया सी तो जमा ही शुरू हो गया है पहला चंगे कमेंट करके सीधा दुद्धू ते आ गया देखी जा बोली ना देख तू पावे सब कुछ है ऐदा जेड़ा जेड़ा तेनू कुछ देखदा बोल ना बस माड़े कमेंट नहीं पढ़ांगी मैं किस तरह का मुंडा चाहिए मोहम्मद आरिफ हाइट 6 फुट तो उत्ते हो गए ज्यादा मोटा ना हो गए लंबा हो गए एजुकेट हो गए पढ़िया लिखिया मतलब ते कम भावे करता हो चाहे ना नशा कोई ना लग्या होए उन्हों ना पींदा होए ना कुछ मतलब खांदा होए मतलब इदा का चाहिए सोना घट भी होए तो चलेगा क्योंकि सोने पानते नहीं मैं मरती सोने मुंडे अक्सर अक्सर ज़्यादातर धोखा देंदे आ ते जड़े सोने नहीं होंदे बेचारे प्यार तो रज के करते बट उन्होंने डिफेक्ट होंदा कुछ ना कुछ कोई नशेड़ी होंदा कोई पढ़िया लिखिया नहीं होंदा कोई पिछों बैकग्राउंड फैमिली तो ठीक नहीं होंदा मतलब कल्ला होंदा मैं फैमिलीदार मुंडा चाहनी हाँ फैमिलीदार होवे पढ़िया लिखिया होवे हाइट वधिया होवे मतलब परसनैलिटेड होवे रंग भावे काला होवे आई डोंट माइंड परसनैलिटेड होवे कपड़ा पाया उहदे जचदा होवे जज लभ दी है कोई नहीं जज जुज नहीं चाहिए उन्हें मेरा सारा कुछ बंद करा देना तो मैं अपनी फ्रीडम नहीं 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 मैं अपनी यूट्यूब नहीं कभी बंद कर सकती
ਰਹਿਣ ਦਾ ਤੁਸੀਂ ਮੁੰਡੇ ਮੰਨਦੇ ਤੁਸੀਂ ਐਵੇਂ ਹੀ ਠੀਕ ਕਮਲ ਕਮਾਲ ਮੁੰਡੇ ਤਾਂ ਅੱਜ ਕੱਲ੍ਹ ਕੁੜੀ ਜਾਂ ਬਣੇ ਫਿਰਦੇ ਆ ਹਾਂ ਮੁੰਡੇ ਤਾਂ ਅੱਜ ਕੱਲ੍ਹ ਕੁੜੀ ਬਣੇ ਫਿਰਦੇ ਆ ਠੀਕ ਹੈ ਠੀਕ ਹੈ ਠੀਕ ਹੈ ਮੁੰਡੇ ਤਾਂ ਅੱਜ ਕੱਲ੍ਹ ਦਿੰਦੇ ਫਿਰਦੇ ਆ ਕੋਈ ਪੈਸੇ ਵਾਲੀ ਕੋਈ ਸ਼ੌਂਕ ਲਈ ਤੁਸੀਂ ਮੇਰਾ ਇੱਕ ਕਮੈਂਟ ਨਹੀਂ ਦੇਖਿਆ ਅੰਮ੍ਰਿਤ ਸਿੰਘ ਕੀ ਮਨੀ ਪੈਸੀ ਢਾਈ ਢਾਈ ਕਿਲੋ ਯਾ ਦਿਸ ਇਜ਼ ਢਾਈ ਢਾਈ ਕਿਲੋ ਕ੍ਰਿਸਚਨ ਚਲੇਗਾ ਜਸਟਿਨ ਧਰਮ ਕਿਸੇ ਦਾ ਹੋਵੇ ਪਰ ਮੇਰੇ ਹਿੰਦੂ ਧਰਮ ਨੂੰ ਮਾੜਾ ਨਾ ਕਹਿੰਦਾ ਹੋਵੇ ਬਸ ਨਾ ਮੈਨੂੰ ਕਦੀ ਕਹੇ ਕਿ ਆ ਧਰਮ ਨਹੀਂ ਮੰਨਣਾ ਮੈਨੂੰ ਮੇਰੇ ਧਰਮ ਤੋਂ ਦੂਰ ਕਰਦਾ ਹੋਵੇ ਮੈਂ ਉਹਦੇ ਧਰਮ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਉਹ ਮੇਰੇ ਧਰਮ ਤੋਂ ਨਾ ਕੋਈ ਪ੍ਰੋਬਲਮ ਕਰੇ ਫਿਰ ਠੀਕ ਹੈ ਮੈਂ ਆਪਣਾ ਧਰਮ ਨਹੀਂ ਛੱਡਾਂਗੀ ਹੈਲੋ ਜੀ ਰਾਮ ਰਾਮ ਜੀ ਰਾਮ ਰਾਮ ਜੀ ਵਿਕਾਸ ਮਹਿਰ ਜੀ ਕੈਸੇ ਹੈ ਆਪ ਲੋਕ ਚੌਧਰੀ ਚੱਟ ਕਰ ਲੈਨੇ ਵਾਲਾ ਚਾਈ ਹਾਂ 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 कैसे कैसे क्वेश्चन मतलब क्या क्या यार ये सब चीज़ें पर्सनल होती हैं ऐसे नहीं बोलते वो तो आजकल सभी करते हैं जो आप बोल रहे हैं किसी नूं भी पूछ लो मेरी मैं अपनी सहेली नूं पूछ लवां भाई तेरा बॉयफ्रेंड किद्दां करदा ਉਹ ਵੀ ਇੱਦਾਂ ਹੀ ਬੋਲਦੀ ਆ ਭਾਈ ਇੱਦਾਂ ਕਰਦਾ ਹੈ ਨਾ ਇੱਦਾਂ ਆਪਾਂ ਪਿਆਰ ਮੁਹੱਬਤ ਇੱਦਾਂ ਕਰਦੇ ਹਾਂ ਜੇ ਛੱਡੋ ਗਲਤ ਬਾਤ ਮਤ ਕਰੋ ਮੇਰੀ ਕਮਲ ਸੇ ਮੇਰੀ ਕਮਲ ਸੇ ਲੈ ਦੱਸ ਤੁਸੀਂ ਬੜੇ ਨੌਟੀ ਹੋ ਕਮਲ ਜੀ ਵਲੋਗ ਨੂੰ ਦੋ ਆਪਣਾ ਜੀ ਵਲੋਗ ਸਮਝੀ ਨਹੀਂ ਮੈਂ ਵਰਿੰਦਰ ਕੀ ਕਹਿੰਦਾ ਤੁਹਾਨੂੰ ਲੋੜ ਨਹੀਂ ਬੋਇਜ਼ ਦੇਖਣ ਦੀ ਕਮਲ ਜੀ ਤੁਹਾਡਾ ਤਾਂ ਐਵੇਂ ਹੀ ਬਹੁਤ ਰੋ ਬਸ ਹਰੀ ਹੀ ਜੀ ਕਮਲ ਜੀ ਮੈਂ ਲਾ ਲਿਆ ਸਾਹਿਬ ਤੁਸੀਂ ਮਾੜਾ ਕਮੈਂਟ ਹੀ ਰੀਡ ਕਰਦੇ ਹੋ ਚੰਗਾ ਨਹੀਂ ਯਾਰ ਚੰਗਾ ਕਮੈਂਟ ਮੈਂ ਪੜ੍ਹਦੀ ਹਾਂ ਉੱਤੇ ਲੰਘ ਜਾਂਦਾ ਯਾਰ ਐਡੀ ਸਪੀਡ ਨਹੀਂ ਹੈਗੀ ਮੇਰੀ ਤੁਸੀਂ ਕਾਪੀ ਕਰਕੇ ਰੱਖ ਲਿਆ ਕਰੋ ਫਿਰ ਦੁਬਾਰਾ ਲਿਖ ਦਿਆ ਕਰੋ ਮੇਰੀ ਕਮਲ ਤੋਂ ਇੰਨੀ ਮਾਸੂਮ ਹੈ ਮਾਸੂਮ ਮਾਸੂਮ ਨਹੀਂ ਹੋ ਯਾਰ ਨੇੜੇ ਆਉਣਾ ਪੈਂਦਾ ਵਾ ਯਾਰ ਕੁੱਤੇ ਅੰਗਰੇਜ਼ੀ ਦੀ ਦਵਾਈ ਨਹੀਂ ਲਈ ਕੀ ਮੈਂ ਕਿਹਾ ਤੁਸੀਂ ਲੱਗੇ ਚੁੰਨੀ ਲੈ ਲਿਆ ਕਰੋ ਤੁਸੀਂ ਅੱਗੇ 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 ਮੈਂ ਵਾਲ ਕੱਟਦੇ ਸੀ ਉਸ ਦਿਨ ਆਪਣੇ ਜਦੋਂ ਮੈਂ ਪਰੇਸ਼ਾਨ ਹੁੰਦੀ ਹਾਂ ਜਦੋਂ ਮੈਂ ਦੁਖੀ ਹੁੰਦੀ ਹਾਂ ਫਿਰ ਮੈਂ ਮੂੰਹ ਨਹੀਂ ਦੇਖਦੀ ਕੋਈ ਚੀਜ਼ ਮੈਂ ਭੈਣ ਤੋਂ ਮਤਲਬ ਸੋਰੀ ਗੱਲ ਨਿਕਲ ਗਈ ਮੈਂ ਫਿਰ ਪੁੱਛ
చూడవచ్చు. ठंड हो गई यार. हाँ ठंड तो हो गई. ठंड च अपने मेरी लाइफ च कोई नहीं है. ठंड च मेरा सारण ली. मैं सोच रही हूँ इस सर्दियाँ मैं ब्याह करा ला. कद तक मैं कवरे बंदे गड्डी तेल खा एक मिनट बस वाल पोनी कर ला. वाल अगे आंदे सीगे ना बार बार. हुण दसो कुड़े अंग्रेजी दी दवाई नहीं ली. आह मालवा ना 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 अंग्रेजी दी दवाई नहीं. ओ मैं छड्डती पक्की छड्डती. मैं नहीं पींदी हूँ ना. सौन लगे नहीं अपा नहीं पींदे खांदे यार. तुसी इंडिया च कित्थे रहने हो. लुधियाना पंजाब. कोई पंजाबी सॉन्ग वीडियो कर रहे हो फ्यूचर विच. तुसी मैनू क्यों सॉन्ग सॉन्ग च देखना चाहुंदे हो. हैं मैं यार सॉन्ग सॉन्ग लई बनी हां. सॉन्ग लई मैं वो जदों कड्डांगी ना मैं अपने बंदे नाल ही कड्डांगी. सोच रही हाँ कोई यार मेरी लाइफ च आ जाए ओदे नाल मैं सोंग भी कड़ा सब कुछ कड़ा. ओदे नाल खुल्लड़ पिज्जा वाले दी मैनू याद आ गई. ओह यार ओ किहड़ा यार कुवारा बंदा सी जिहड़ा की कहिंदे अपना आवाज़ तां आ रही है ना तुहानू मेरी. मैं क्या वो कड़ा कुवारा बंदा सी जड़ा ओह अपने वाइफ दी दूजी वीडियो मतलब बना के रखदा सी है मैमरी च. मतलब कड़ा कुवारा बंदा सी गा कि हाँ इदा अज मेरी मैनू बुग्गी दी याद आ रही है ते अज मैं बुग्गी दी वीडियो ला के मुठ मारांगा. एवें दस बस बकवास गल्लां. एक बार गलती कर दो जड़ी चीज लीक हो जाए फिर ओनू पछताओ. कोई चीज किसी ने थोड़ी ना बनाई है तेरी वीडियो बिरे कि कैमरा कुमरा लग्या सीगा बिग बॉस दे करे उधर बन गई टूई उच्ची नहीं भी होगी. ये वो की करदा पिया छूद रही हूं बिरे. तेरी गलती है साफ साफ सारी गलती तेरी है. किसी नूं की पढ़वाया तू. कुड़ी दी की गलती सी. जे तू अपने मोबाइल च ये सब रखेगा तो लोग तो फायदा चकनगे ही. तू अपने मोबाइल च रखे ही क्यों ये सब. वो भी अपनी जनानी दी बना के वीडियो रखी दस. उत्तों कहिंदा कि वह फेक आ. बकवास गल्लां. मैं नहीं संपत्ति रखदी उस बंदे लई. उहदा जवाक होया हुणे ते ओदे जवाक ने बड़ा होके ओदी वीडियो देखनी है. एवें नजायज फालतू बकवास. अगली नूं जेल कराती. दस ओदी की गलती सी.
ਉਹਦੀ ਥਾਂ ਤੇ ਕੋਈ ਦੂਜਾ ਵੀ ਬੰਦਾ ਹੁੰਦਾ ਜਿਹਦੇ ਨਾਲ ਇਹਦੀ ਬਿਲਕੁਲ ਦੁਸ਼ਮਣੀ ਨਾ ਹੁੰਦੀ, ਉਹਨੇ ਵੀ ਕਰ ਦੇਣਾ ਸੀ ਪੈਸਿਆਂ ਦੇ ਕਰਕੇ। ਕੁਛ ਯੂਟਿਊਬਰ ਰੋਸਟਰ, ਕੁਛ ਆ ਜਿਹੜੇ ਪੇਜਾਂ ਵਾਲੇ ਹੈਗੇ ਆ, ਇਹ ਇਹੋ ਜਿਹੀ ਚੀਜ਼ਾਂ ਤਾਂ ਭਾਲਦੇ ਹੁੰਦੇ ਆ ਕਿ ਇਹੋ ਜਿਹੀ ਚੀਜ਼ ਕੋਈ ਆਵੇ। ਸਭ ਤੋਂ ਪਹਿਲਾਂ ਇੱਕ ਪੇਜ ਵਾਲਾ ਹੈਗਾ ਬਾਹਰ ਤੋਂ, ਕਿਹੜਾ ਮਲੀ ਅਮਲੀ ਪਤਾ ਨਹੀਂ ਕਿਹੜਾ ਵਾ, ਉਹ ਮੇਰੇ ਕਿਤੇ ਪੁਰਾਣੇ ਮਿੱਤਰ ਦੇ ਫੋਨ 'ਚ ਆਈ ਉਹ ਚੀਜ਼। ਉਹ ਮੈਨੂੰ ਰਾਤੋਂ ਰਾਤ ਕਹਿਣ ਲੱਗ ਗਿਆ ਓਏ ਉਹਨਾਂ ਦੀ ਵੀ ਵੀਡੀਓ ਲੀਕ ਹੋ ਗਈ, ਉਹਨਾਂ ਦੀ ਵੀ ਆ ਗਈ। ਮੈਂ ਕਿਹਾ ਅੱਛਾ, ਉਹਨੇ ਵਿਚਾਰੇ ਡਰਦੇ ਮਾਰੇ। ਮੈਂ ਕਿਹਾ ਕਿ ਚੱਲ ਕੋਈ ਨਹੀਂ, ਮੈਂ ਆਪਣੇ ਭਤੀਜੀ ਦੀ ਦਵਾਈ ਲੈਣ ਗਈ ਸੀ, ਉੱਥੇ ਬਹਿ ਕੇ ਦਿਖਾਉਣ ਲੱਗ ਗਿਆ ਕਿ ਦੇਖ ਦੇਖ ਦੇਖ। ਮੈਂ ਕਿਹਾ ਚੁੱਪ ਕਰ ਜਾ, ਮੈਂ ਨਹੀਂ, ਮੈਂ ਮੂੰਹ ਨਹੀਂ ਦੇਖਣੀ, ਤੂੰ ਪਰਾਂ ਨੂੰ ਕਰ ਲਾ ਮੋਬਾਈਲ, ਐਵੇਂ ਦੱਸ ਮੈਂ। ਬਟ ਹਾਂ ਦੇਖ ਲਈ ਆ ਮੈਂ, ਇੰਨੀ ਕੋਈ ਖਾਸ ਨਹੀਂ ਸੀ, ਛੋਟਾ ਹੀ ਸੀ। ਸੋਰੀ ਸਰਦਾਰਾ, ਜੋ ਹੈ ਸੋ ਹੈ, ਜਾਂ ਤਾਂ ਦਿਖਾਓ ਨਾ ਜਾਂ ਤਾਂ ਲੁਕੋ ਕੇ ਰੱਖੋ। ਜਿੰਨੀ ਚੀਜ਼ ਲੁਕੋ ਕੇ ਰੱਖੋਗੇ ਓਨੀ ਉਹਦੀ ਮਤਲਬ ਉਹ ਚੜਾਈ ਹੋਣੀ ਆ। ਜੇ ਆਪਾਂ ਸਮਾਜ ਮੂਹਰੇ ਇੱਕਦਮ ਹੀ ਨੰਗੇ ਹੋ ਗਏ ਇੱਕਦਮ ਹੀ, ਫਿਰ ਉਹਦੀ ਮਤਲਬ ਜ਼ਿਆਦਾ ਨਹੀਂ ਵੈਲਿਊ ਰਹਿੰਦੀ। ਕਮੈਂਟ ਪੜ੍ਹ ਤੂੰ, ਤੇਰਾ ਧਿਆਨ ਕਹਾਂ ਹੈ ਕਮਲ। ਹਾਂ ਚਲੋ, ਮੈਂ ਆਪਣੇ 'ਚ ਖੋ ਜਾਂਦੀ ਹਾਂ, ਮਤਲਬ ਹੁਣ ਮੈਂ ਧਿਆਨ ਦਿੰਦੀ ਹਾਂ ਤੁਹਾਡੇ ਕਮੈਂਟ ਵੱਲ, ਤੁਸੀਂ ਹੁਣ ਬੋਲੋ। ਕਮਲ ਤੁਸੀਂ ਜਦੋਂ ਵੀ ਖਾਣਾ ਖੰਨਾ ਆਏ ਤਾਂ ਤੁਹਾਨੂੰ ਘਰ ਡਿਨਰ ਵਾਲੀ ਬੁਲਾਵਾਂ ਖਾਤੇ ਮੇਰੀ ਫੈਮਲੀ ਦੇ ਨਾਲ ਡਿਨਰ ਕਰਨ। ਹਾਂਜੀ ਜ਼ਰੂਰ ਖੰਨਾ, ਮੈਂ ਆਊਂਗੀ ਕਦੇ ਯਾਰ। ਅੰਡੋ ਕਾ ਦਰਦ ਠੀਕ ਕਰਦੇ ਕਮਲ। ਅੰਡੋ ਕਿਹੜੇ ਅੰਡੇ ਟੱਟੇ? ਟੱਟਿਆਂ 'ਚ ਦਰਦ ਹੋ ਰਹੀ ਹੈ ਤੁਹਾਡੇ? ਸੋ ਸੈਡ। ਤੁਹਾਨੂੰ ਇਹ ਗੱਲ ਦੱਸਾਂ, ਜਿਹੜੇ ਜਿਹੜੇ ਬੰਦਿਆਂ ਦੇ ਟੱਟਿਆਂ 'ਚ ਦਰਦ ਹੁੰਦੀ ਹੈ ਨਾ, ਉਹ ਮਤਲਬ ਉਹ ਇਸ ਗੱਲ ਨੂੰ ਕੋਈ ਲਾਈਟਲੀ ਨਾ ਲਿਓ, ਠੀਕ ਆ? ਡਾਕਟਰ ਦੇ ਜਾਇਓ ਪਹਿਲੀ ਗੱਲ ਤਾਂ, ਉਹ ਸ਼ਰਮ ਨਹੀਂ ਕਰਨੀ ਬਿਲਕੁਲ। ਡਾਕਟਰ ਕੋਲ ਜਾਓ, ਟੱਟੇ ਖੋਲ੍ਹ ਕੇ ਦਿਖਾਓ, ਅਤੇ ਉੱਥੇ ਉਹੀ ਦੱਸੂਗਾ ਡਾਕਟਰ। ਮੈਂ ਤਾਂ ਜਾਣਦੀ ਨਹੀਂ ਟੱਟੇ ਦਰਦ ਹੁੰਦੇ ਅਤੇ ਫਿਰ ਉਹਨੂੰ ਕੀ ਕਰ। ਹਾਂ ਸੁੱਖੀ ਨੇ ਮੈਨੂੰ ਦੱਸਿਆ ਸੀ, ਮੈਂ ਬੈਂਕ 'ਚ ਸੀਗੀ ਜਦੋਂ। ਦੱਸਦੀ ਹਾਂ ਰੁੱਕ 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 ਰੁੱਕ। ਉਹ ਕਹਿੰਦਾ ਸੀ ਨਾ ਕਿ ਜਦੋਂ ਟੱਟਿਆਂ ਦੇ ਵਿੱਚ ਦਰਦ ਹੋਣ ਲੱਗੇ, ਨਾਲੇ ਇੱਥੇ ਇੱਥੇ ਉੱਤੇ ਹੈ ਨਾ ਕਿਡਨੀ ਦੇ ਥੱਲੇ, ਮਤਲਬ ਇੱਥੇ ਜੇ ਦਰਦ ਹੋਣ ਲੱਗੇ ਨਾ, ਤਾਂ ਇੱਕ ਗੱਲ ਕਰੋ, ਕੰਮ ਕਰੋ। ਯਾਰ ਗੱਲ ਗਲਤ ਜੀ ਆ। ਦੇਖੋ ਢਾਪਨ ਜ਼ਿਆਦਾ ਕਰਨੀ ਪੈਂਦੀ ਆ, ਫਿਰ ਉਹ ਜਿਹੜੇ ਆਪਣੇ ਵੀਰ ਹੁੰਦੇ ਆ ਨਾ ਸਪਰਮ ਜਿਹਨੂੰ ਆਪਾਂ ਬੋਲਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਕੱਢੋ। ਮੀਨਸ ਸਮਝ ਲਓ ਮੈਂ ਕੀ ਕਹਿਣਾ ਚਾਹੁੰਦੀ ਹਾਂ, ਠੀਕ ਆ? ਇੱਦਾਂ ਟੱਟਿਆਂ ਦੇ ਦਰਦ ਦੂਰ ਹੋ ਜਾਣੇ ਆ, ਮਤਲਬ ਤੁਹਾਡੇ ਜੇ ਕਿਸੇ ਨੇ ਲੱਤ ਲੁੱਤ ਮਾਰੀ ਹੈ ਜਾਂ ਫਿਰ ਟੱਟਿਆਂ ਨੂੰ ਕੋਈ ਜੇ ਵੱਡੇ ਕਰਨ ਨਹੀਂ, ਤੁਸੀਂ ਵੱਡਾ ਕਰਨ ਲਈ ਕੁਛ ਬੰਨ ਕੇ ਲਟਕਾਇਆ, ਮਤਲਬ ਫਿਰ ਵੀ ਦਰਦ ਹੋ ਸਕਦੇ ਆ, ਮਤਲਬ ਡਾਕਟਰ ਨੂੰ ਦਿਖਾਓ ਯਾਰ, ਸਿੱਧੀ ਜਿਹੀ ਗੱਲ। ਸਮੋਕ ਨਾਓ ਮੀਨੇ, ਸਮੋਕ ਡੋ ਨੋਟ ਸਮੋਕ। ਸਮੋਕਿੰਗ ਹੈਲਥ ਲਈ ਬਹੁਤ ਖਰਾਬ ਹੈ, ਅਤੇ
हेल्थ नहीं बिल्कुल खराब आ नो स्मोक हजे तुसी वायरस वर्जन हो कि लिप्स ले लो डॉक्टर हूँ मैं अच्छा आप डॉक्टर हो किस चीज़ के डॉक्टर हैं आप किस चीज़ के डॉक्टर हैं ये तो बता दीजिए कमल जी तुसी क्या है कि हाँ जी आवांगी अच्छी आऊंगी गे मैं मजाक नहीं कर मैं क्या मजाक कर रही हूँ मैं आऊंगी स्मोकिंग एंड ड्रिंकिंग इंजूरियस टू हेल्थ यस यही तो मैं भी कह रही हूँ मतलब कैसे नू दिती ता नहीं हजे तक बड़े साल हो गए हले नहीं दिती सच्ची आओ अरे आऊंगी ना और तुम तो हाथ पैर धो के पीछे ही पड़ गए यार आऊंगी ये 9 इंच का होंगे तो बहुत वाइया छेती आ जाना सी मैं तो डौला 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 16 इंच 18 इंच का हाँ 18 इंच का जो डौला होंगे तो मैं छेती आ जाना सी मैंने बॉडी बिल्डर बहुत पसंद आ की गया मतलब दिती तो है ना किनू देनी फिर तेरे जीजे नू देनी है हाँ होर किनू देनी है तेरे जीजा जो आऊगा मेरी लाइफ च उदो मैं दस दांगी दस के दूंगी सारे नू है ना सारे नू दसूंगी फिर उन्हू आप तेरे जीजे नू दूंगी पहला ब्लॉग बना के पाऊंगी इत्थे कि मैं देन लगी हाँ गॉट इट हूँ ज़्यादा पाओ तुसी दिल्ली कब आ रहे हो मैं ही आवां तुसी किते नहीं आना तुसी मुँह चक के लुधियाने नहीं आ सकते मैं ही आवां मैं अपना खर्चा करके इन्नी दूर आवां मैं खन्ने जावां हैं पेट्रोल कितना महंगा हो गया मैं जावां दस गड्डी आउट ऑफ स्टेशन कढ़ने तो पहला मैनू सर्विस करानी पैंदी है ओदा 5000 दा अलग अलग दा खर्चे मतलब सर्विस दा खर्चा वो पेट्रोल दा अलग दा खर्चा ते मेरा अपना अलग तो खर्चा बहुत खर्चा हो जाता मैं नहीं आना भाई तुसी आना आ जाओ लुधियाने जी आया नू करे बस चाह पिला दूंगी बस और कुछ नहीं नाले बिस्किट खवा दूंगी चलो सीधी जी गल दसा मैं यार मुंडे नू मिलदी नहीं हैगी यार कई बंदे चंगे होंगे तो कई माड़े होंगे सारे तुहाडे वांगू चंगे नहीं होंगे इस करके मैं किसी नू मिलदी नहीं नाले मैनू मिल के की लैना मिर्चे की लग्या है मैं ओही हाँ इंसान जिहड़ी तुहाडे घरे बैठी है जिहड़ी तुहाडी गर्लफ्रेंड आ जिद्दां ओही मैं आ ओही मेरे लगी आ ओही तुहाडे ओहदे लगी है मेरे कोई वखरा नहीं लग्या बस मेरे आ वखरा लग्या जुबान मेरे आ वखरा वा मेरे आ वखरे ने मेरी फिगर वखरी आ आई एम गुड आई एम फाइन एंड यू से कमल मैं इनका जीजा हूँ क्या ये सच है चौधरी चौधरी साहब आप कैसे जा बोलो उसको चुप करे अरे चौधरी साहब मेरा जेड़ा होगा ना मेरे आला पहली गल तो मेरी माँ नू मनाऊगा कि भाई तो अपनी कुड़ी का हाथ दे दो फिर जाके मैं कितने ओदी होऊंगी मम्मी की मर्जी तो पहला मैं कुछ नहीं करना
ਈਵਨ ਮੰਮੀ ਦੀ ਮਰਜ਼ੀ ਤੋਂ ਪਹਿਲਾਂ ਮੈਂ ਦੇਣੀ ਵੀ ਨਹੀਂ ਆਪਣੀ ਪਰਮਿਸ਼ਨ ਕਿ ਤੁਸੀਂ ਮੇਰੀ ਲਾਈਫ 'ਚ ਆਓ। ਇੰਗਲਿਸ਼ ਬੋਲਣਾ ਜਬ ਮੈਂ ਕਰੂੰਗਾ ਤੁਮ ਹਾਂ ਹਾਂ ਮਾਰ ਜਾਓ ਬੜ ਜਾ ਲਾਈਕ ਪਿਓ ਬੰਦ ਕਰੋ ਗੇਟ ਤੋ ਮੈਂ ਕਹਾਂ ਥੀ ਛੱਡ ਬਾਏ ਮੂਡ ਨਹੀਂ ਹੈਗਾ ਹੁਣ ਤੁਸੀਂ ਗੰਦੀ ਬੋਲਣ ਲੱਗ ਗਏ ਮੇਰਾ ਮੂਡ ਖਰਾਬ ਹੋ ਜਾਂਦਾ ਫਿਰ ਬੁਆਏਫ੍ਰੈਂਡ ਬੁਆਏਫ੍ਰੈਂਡ ਨਹੀਂ ਹੈਗਾ ਨਾ ਮੈਂ ਵਿਆਹੀ ਹੋਈ ਹਾਂ ਮੇਰਾ ਮੂਡ ਖਰਾਬ ਹੋ ਜਾਂਦਾ ਫਿਰ ਮੈਂ ਤੁਹਾਡੇ ਵਾਂਗੂ ਮੁੱਠ ਮਾਰ ਕੇ ਥੋੜ੍ਹੀ ਨਾ ਇੱਥੇ ਕੰਮ ਸਾਰੂੰਗੀ ਆਪਣਾ ਮੈਨੂੰ ਤਾਂ ਮੇਰੇ ਕੋਲ ਤਾਂ ਨਕਲੀ ਵਾਲਾ ਵੀ ਨਹੀਂ ਹੈਗਾ ਹੈ ਮੈਂ ਕਿੱਦਾਂ ਸਾਰੂੰਗੀ ਨਾ ਮੈਂ ਇਹੋ ਜਿਹੇ ਮੈਂ ਮਾਰਕੀਟ 'ਚ ਜਾਵਾਂ ਨਾ ਮੈਂ ਕਿਤੇ ਉੱਥੋਂ ਉਹਨੂੰ ਸਾਂਭ ਕੇ ਰੱਖ ਸਕਦੀ ਹਾਂ ਘਰੇ ਰੱਖਾਂ ਅਤੇ ਮਾਤਾ ਨੂੰ ਮਿਲ ਜਾਣਾ ਮਾਤਾ ਤਾਂ ਮੇਰੇ ਪਰਸ 'ਚ ਨੂੰ ਹੱਥ ਪਾ ਲੈਂਦੀ ਹੈ ਅਤੇ ਗੱਡੀ 'ਚ ਰੱਖਾਂ ਅਤੇ ਪੁਲਿਸ ਵਾਲਿਆਂ ਦੇ ਹੱਥ ਆ ਜਾਊਗਾ ਕਿਸੇ ਦਿਨ ਅਤੇ ਮੈਂ ਮੈਂ ਨਹੀਂ ਲੈਂਦਾ ਉਸ ਖਰੀਦਣਾ ਨਹੀਂ ਹੈ ਮਤਲਬ ਇਹੋ ਜਿਹੀ ਚੀਜ਼ ਸੋ ਕਿਸੇ ਨੇ ਮੈਨੂੰ 40 cents ਭੇਜੇ ਆ ਥੈਂਕ ਯੂ ਭਾਈ ਤੁਹਾਡਾ ਇੱਦਾਂ ਭਾਈ $1,000 ਭੇਜ ਦਿਉ ਕੋਈ 6 ਮਹੀਨੇ ਹੋ ਗਏ ਕੋਈ ਕਮਾਈ ਨਹੀਂ ਕੀਤੀ 3 ਮਹੀਨੇ ਮੈਂ ਵੈਸੇ ਬਿਮਾਰ ਰਹੀ ਮੈਨੂੰ ਕੀ ਕਹਿੰਦੇ ਡਿਪਰੈਸ਼ਨ ਦੀ ਬਿਮਾਰੀ ਆ ਇੱਕ ਤਾਂ ਮੈਂ ਜਦੋਂ ਸੈਡ ਹੁੰਦੀ ਹਾਂ ਤਾਂ ਇੱਕੋ ਦਮ ਸੈਡ ਹੋ ਜਾਂਦੀ ਹਾਂ 3 ਮਹੀਨੇ ਵੈਸੇ ਕਲੇਸ਼ ਰਿਹਾ ਘਰੇ ਕੋਈ ਕਮਾਈ ਨਹੀਂ ਕੀਤੀ ਇੱਥੋਂ ਪਤਾ ਸਭ ਨੂੰ ਪਤਾ ਜਿਹੜੇ ਯੂਟਿਊਬ 'ਚ ਚਲਾਉਂਦੇ ਆ ਜਿਹੜੇ ਮਤਲਬ ਹੈਗੇ ਆ ਸਭ ਨੂੰ ਪਤਾ ਕਮਾਈ ਕਿੱਥੋਂ ਆਉਂਦੀ ਹੈ ਕਿੱਥੋਂ ਨਹੀਂ ਕਿੱਦਾਂ ਆਉਂਦੀ ਹੈ ਕਿੱਦਾਂ ਨਹੀਂ ਉਹਨਾਂ ਨੂੰ ਪਤਾ ਹੀ ਹੈ ਮੈਨੂੰ ਕੋਈ ਇਨਕਮ ਨਹੀਂ ਆਈ ਹੋਣੀ ਹੈ ਨਾ ਅਤੇ ਮੈਨੂੰ ਵੈਸੇ ਕੋਈ ਫਰਕ ਨਹੀਂ ਪੈਂਦਾ ਭਰਾ ਹੁਣੀ ਕੰਮ ਕਰਦੇ ਆ ਉਹਨਾਂ ਦੀ ਸੈਲਰੀ ਸੂਲਰੀ ਹੈਗੀ ਆ ਵਧੀਆ ਭੈਣ ਦਾ ਪਾਰਲਰ ਆ ਮੇਰਾ ਯੂਟਿਊਬ ਆ ਫੇਸਬੁੱਕ ਆ ਅਤੇ ਮੇਰੀ ਇਨਕਮ ਉੱਥੇ ਯੂਜ਼ ਹੁੰਦੀ ਹੈ ਜਿੱਦਾਂ ਲਾ ਲਓ ਕਿਸ ਕੋਈ ਹੋਸਪਿਟਲ ਐਡਮਿਟ ਆ ਘਰ ਦਾ ਕੰਮ ਕਰਾਉਣਾ ਬਣਵਾਉਣਾ ਕੋਈ ਚੀਜ਼ ਲੈਣੀ ਕੋਈ ਗਹਿਣੇ ਬਣਵਾਉਣੇ ਮਤਲਬ ਮੇਰੀ ਇਨਕਮ ਇਸ ਲਈ ਯੂਜ਼ ਹੁੰਦੀ ਆ ਮੇਰੇ ਆਪਦੇ ਖਰਚੇ ਬੜੇ ਹੁੰਦੇ ਆ 50,000 ਮੇਰਾ ਖਰਚਾ ਮਹੀਨੇ ਦਾ ਮੈਨੂੰ ਪਤਾ ਮੈਂ ਬਹੁਤ ਔਖੇ ਆਪਣਾ ਖਰਚਾ ਮੈਂਟੇਨ ਕੀਤਾ ਯਾਰ ਇੰਨੇ ਦਿਨ ਕੋਈ ਬਾਹਰਲੀ ਚੀਜ਼ ਨਹੀਂ ਖਾਧੀ ਸਹੀ ਤਰ੍ਹਾਂ ਕੁਛ ਕੋਈ ਸ਼ੋਪਿੰਗ ਨਹੀਂ ਕੀਤੀ ਔਨਲਾਈਨ ਉਹੀ ਬੰਦੇ ਠੀਕ ਰਹਿੰਦੇ ਆ ਜਿਹੜੇ ਗਲਤ ਮਹਲਤ ਕੁਛ ਕਰਦੇ ਵੀ ਨਹੀਂ ਹੈਗੇ ਦੇ ਦੂ ਕੇ ਆ ਜਾਂਦੇ ਨੈਟਾਂ ਨੂੰ ਪਏ ਉਹਨਾਂ ਕੋਲ ਬਟ ਆਪਾਂ ਭਾਈ ਇਸ ਲਈ ਇੱਜ਼ਤਦਾਰ ਹੈਗੇ ਹਾਂ ਇੱਥੇ ਸਾਡੇ ਲੱਗੀ ਹੋਈ ਆ ਇਸ ਗੱਲੋਂ ਮੈਂ ਬਹੁਤ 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 ਆਪਣੀ ਨਜ਼ਰਾਂ 'ਚ ਮੇਰੀ ਇੱਜ਼ਤ ਹੈਗੀ ਆ ਲੋਕ ਭਾਵੇਂ ਸਮਝਣ ਚਾਹੇ ਨਾ ਸਮਝਣ ਸਬੂਤ ਦਿਖਾਵਾਂ ਹੁਣ ਖੋਲ੍ਹ ਕੇ ਤਾਂ ਨਹੀਂ ਦਿਖਾ ਸਕਦੀ ਦਿਖਾਉਂਦੀ ਹਾਂ ਜਿਹੜੀ ਕੁੜੀ ਉਹ ਮਤਲਬ ਢਾਪਨ ਕਰਦੀ ਹੋਊਗੀ ਉਹਦੇ ਵੈਕਸ ਬੁੱਕਸ ਤਾਂ ਹੋਣੀ ਆ ਹਰ ਪਾਸੇ ਮੇਰੇ ਨਹੀਂ ਹੈਗੀ ਦੱਸੋ ਇਸ ਤੋਂ ਵੱਡਾ ਸਬੂਤ ਕੀ ਦਿਖਾਵਾਂ ਮੈਂ ਦਿਖਾਉਣ ਲੱਗੀ ਹਾਂ ਦੇਖੋ ਤੁਸੀਂ ਹੈ
ਆ ਦੇਖੋ ਆ ਦੇਖੋ ਇੱਥੋਂ ਮੈਂ ਵੈਕਸ ਕੀਤੀ ਸੀ ਅੱਜ ਠੀਕ ਆ ਆ ਦੇਖੋ ਵਾਲ ਦੇਖਿਓ ਕਿੰਨੇ ਵੱਡੇ ਵੱਡੇ ਵਾਲ ਆ ਦੇਖ ਗਿਆ ਐ ਆ ਮੈਂ ਆ ਦੇਖੋ ਵਾਲ ਆ ਦੇਖੋ ਇੱਥੋਂ ਮੈਂ ਕੀਤੀ ਸੀ ਵੈਕਸ ਕੱਲ ਨੂੰ ਆ ਵੱਡੇ ਵੱਡੇ ਵਾਲ ਐ ਆ ਕਮਲ ਕੌਰ ਨੈਚੁਰਲ ਬਿਊਟੀ ਨੋ ਫਿਲਟਰ ਨੋ ਸਿਲੀਕੋਨ ਨੋ ਜਿਮ ਕਮਲ ਕੌਰ ਇਜ਼ ਰੀਅਲ ਬਿਊਟੀ ਐਂਡ ਅੰਦਰੋਂ ਵੀ ਆਈ ਐਮ ਵੈਰੀ ਬਿਊਟੀਫੁੱਲ ਆ ਬਾਹਰੋਂ ਵੀ ਬਹੁਤ ਬਿਊਟੀਫੁੱਲ ਆ ਮੈਨੂੰ ਮਾਣ ਹੈ ਆਪਣੇ 'ਤੇ ਦੁਨੀਆ ਭਾਵੇਂ ਜੋ ਮਰਜ਼ੀ ਸੋਚੇ ਜਿਵੇਂ ਪੈਰਾਂ ਦੇ ਵਾਲ ਦੇਖਿਆ ਉਵੇਂ ਹੀ ਸਿਰ ਦੇ ਵਾਲ ਹੈਗੇ ਆ ਕਰਲੀ ਮੈਂ ਸਟਰੇਟ ਨਹੀਂ ਕਰਵਾਏ ਹਲੇ ਆਹ ਦੇਖੋ ਕਰਲ ਪੈ ਗਏ ਆ ਇੱਥੇ ਇੰਨਾ ਧਿਆਨ ਨਹੀਂ ਦੇ ਰਹੀ ਆਪਣੇ ਆਪ 'ਤੇ ਹੁਣ ਮੈਂ ਦਊਂਗੀ ਆਪਣਾ ਧਿਆਨ ਪੂਰਾ ਅੱਜ ਮੈਂ ਇੱਥੇ ਦੀ ਵੈਕਸ ਕੀਤੀ ਆ ਇੱਕਦਮ ਕਲੀਨ ਆ ਹੈ ਨਾ ਹੱਥ ਦੀ ਵੈਕਸ ਹੈਂਡ ਵੈਕਸ ਕੀਤੀ ਮੈਂ ਬਟ ਇੱਥੇ ਕੱਚ ਦੇ ਵਾਲ ਨਹੀਂ ਬਣਾਏ ਅੰਦਰ ਦੇ ਕਿਹੜਾ ਯਾਰ ਕਿਹੜਾ ਦੇਖਦਾ ਮੈਂ ਸਲੀਵ ਲੈਸ ਪਾਉਂਦੀ ਨਹੀਂ ਸੂਟ ਆ ਕੋਈ ਚੀਜ਼ ਹੈ ਸਲੀਵ ਹੁੰਦੀ ਆ ਅਤੇ ਇੱਥੇ ਮੈਂ ਬੰਦਾ ਜਿਹੜਾ ਬੰਦਾ ਬਣਾਉਂਦਾ ਹੁੰਦਾ ਨਾ ਜਾਂ ਤਾਂ ਉਹ ਉੱਦਾਂ ਦੇ ਕੱਪੜੇ ਲੀੜੇ ਪਾਉਂਦਾ ਹੁੰਦਾ ਠੀਕ ਆ ਜਾਂ ਤਾਂ ਉਹ ਦਿੰਦਾ ਹੁੰਦਾ ਆਪਾਂ ਉਹੋ ਜਿਹੇ ਨਹੀਂ ਕੰਮ ਕਰਦੇ ਭਾਈ ਨਾ ਉਹੋ ਜਿਹੇ ਕੱਪੜੇ ਪਾਉਂਦੇ ਆ ਨਾ ਦਿੰਦੇ ਆ ਜਦੋਂ ਸੀ ਉਦੋਂ ਕਲੀਨ ਐਂਡ ਕਲੀਅਰ ਰਹਿੰਦੇ ਸੀ ਆਪਾਂ ਵੀ ਹੁਣ ਹੋਵਾਂਗੇ ਉਦੋਂ ਜਦੋਂ ਮੇਰਾ ਵਿਆਹ ਹੋਊਗਾ ਠੀਕ ਆ ਉਦੋਂ ਤੱਕ ਗੁੱਤਾਂ ਕਰੂੰਗੀ ਮੈਂ ਉੱਥੇ ਗੱਲ ਯਾਰ ਬਹੁਤ ਹੋ ਗਿਆ ਮੱਖੀ ਪਾਲ ਨੂੰ ਨਹੀਂ ਮਿਲੇ ਕਦੇ ਜੀ ਤੁਸੀਂ ਫੈਨ ਹੋ ਮੈਂ ਪ੍ਰੋਡਿਊਸਰ ਦੀ ਕੋਈ ਫੈਨ ਨਹੀਂ ਹੈ ਜਿਵੇਂ ਪ੍ਰੋਡਿਊਸਰ ਆ ਉਵੇਂ ਦੀ ਮੈਂ ਕਿਸੇ ਦੀ ਫੈਨ ਫੂਨ ਨਹੀਂ ਹੈਗੀ ਮੈਨੂੰ ਬਸ ਚੰਗਾ ਨਾ ਲੱਗਦਾ ਅਤੇ ਬਸ ਵਧੀਆ ਬੰਦਾ ਉਹ ਅਤੇ ਬਹੁਤ ਸਾਊ ਆ ਮੈਂ ਉਹਨੂੰ ਮਿਲੀ ਹਾਂ ਬਟ ਮਿਲ ਕੇ ਸਾਰੇ ਖਿਆਲ ਬਦਲ ਗਏ ਮੈਨੂੰ ਲੱਗਿਆ ਸੀ ਕਿਤੇ ਠਰਕੀ ਹੋਣਾ ਇਹ ਹੈ ਇੱਦਾਂ ਉਹਦਾ ਨਹੀਂ ਬੰਦਾ ਬਹੁਤ ਵਧੀਆ ਬਹੁਤ ਨਾਈਸ ਆ ਬਹੁਤ ਰਿਸਪੈਕਟ ਕਰਦਾ ਸਾਰਿਆਂ ਦੀ ਸੋ ਬੰਦਾ ਗ੍ਰੇਟ ਆ ਇਜਾਜ਼ਤ ਦਿਓ ਆਪਾਂ ਚੱਲੇ ਫਿਰ ਆਵਾਂਗੇ ਗੱਲਬਾਤ ਕਰਨ ਲਈ ਬਰੇਵ ਕਿਰਾ ਕਲਰ ਬਰਾ ਪਹਿਲਾਂ ਲਿਖਣਾ ਸਿੱਖ ਲਾ ਕਮਲ ਜੇ ਮੈਂ ਤੁਹਾਨੂੰ ਸੁਪਰ ਚੈਟ ਕਰਾਂ ਤਾਂ ਤੁਸੀਂ ਮੈਨੂੰ ਆਈ ਲਵ ਯੂ ਕਹੋਗੇ ਪਲੀਜ਼ ਕੀ ਕਰਾਂ ਸੁਪਰ ਚੈਟ ਕਰਾਂ ਇਹ ਕੀ ਹੁੰਦਾ ਸੁਪਰ ਚੈਟ ਕੀ ਹੁੰਦਾ ਸੁਪਰ ਚੈਟ ਕੀ ਹੁੰਦਾ ਗੁੱਡ ਨਾਈਟ ਸਵੀਟ ਹਾਰਟ ਸਵੀਟ ਡ੍ਰੀਮ ਬਿੰਦਰ ਸਿੰਘ ਜੀ ਗੁੱਡ ਨਾਈਟ ਬਿੰਦਰ ਸਿੰਘ ਜੀ ਤੁਸੀਂ ਸੋ ਜਾਓ ਹੈਲੋ ਐਸ ਲੋਮਾ ਅਲੋ ਕੀ ਹੈ ਯਾਰ ਮੰਮਾ ਤਾਂ ਦੇਖਦੇ ਕਮਲ ਮੰਮਾ ਉਸ ਤੋਂ ਪਹਿਲਾਂ ਮੇਰੀ ਲਾਈਫ ਦੇਖ ਲਈ ਦੇਖ ਜਾਣਗੇ ਮਾੜੇ ਮੋਟੇ ਪੂਰੇ ਮੰਮੀ ਨਹੀਂ ਦੇਖ ਸਕਦੇ ਨਾ ਪੂਰੇ ਮੰਮੀ ਤਾਂ ਜਾਂ ਤਾਂ ਤੁਸੀਂ ਆਪਣੀ ਮੰਮੀ 'ਤੇ ਦੇਖੋ ਜਾਂ ਤਾਂ ਭੈਣ 'ਤੇ ਇੱਧਰ ਨਹੀਂ ਦੇਖ ਸਕਦੇ ਪੂਰੇ ਪੂਰੇ ਮੇਰੇ ਖਸਮ ਨੂੰ ਹੀ ਦੇਖਣਗੇ ਤੁਹਾਨੂੰ ਨਹੀਂ ਸੋ ਬੇਲ ਲਿਮਿਟ ਜਿੰਨੇ ਦਿਸਦੇ ਆ
ਉਹਨੇ ਦੇਖੋ ਠੀਕ ਆ ਸੁਪਰ ਚੈਟ ਮਤਲਬ ਉਹ ਕਿਆ ਹੁੰਦਾ ਯਾਰ ਸੁਪਰ ਚੈਟ ਕਿਆ ਹੁੰਦਾ ਹੈ ਆਈ ਡੋਂਟ ਨੋ ਤੁਸੀਂ ਕੀ ਕਹਿ ਰਹੇ ਹੋ ਮਤਲਬ ਚੈਟ 'ਚ ਸੈਂਡ ਕਰਦਾ ਪੈਸੇ ਚੈਟ 'ਚ ਵੀ ਕੋਈ ਸੈਂਡ ਕਰਦਾ ਵਾ ਪੈਸੇ ਮੈਨੂੰ ਨਹੀਂ ਪਤਾ ਕੂੜੇ ਟੈਟੂ ਅੰਗਰੇਜ਼ੀ ਦੀ ਦਵਾਈ ਨਹੀਂ ਟੈਟੂ ਪਤਾ ਨਹੀਂ ਕੀ ਕਹੀ ਜਾਂਦਾ ਕੋਈ ਚੀਜ਼ ਕਹੀ ਜਾਂਦਾ ਯਾਰ ਸੁਪਰ ਮਤਲਬ ਪਾਸ ਬਿਸਕਟ ਲੱਗਿਆ ਸੀ ਯਾਰ ਕਿਹੜਾ ਕਿਹੜਾ ਮੈਨੂੰ ਇੱਥੇ ਸੈਂਡ ਕਰੂਗਾ ਯਾਰ ਮੈਂ ਬਹੁਤ ਹੋ ਗਿਆ ਸੈਂਡ ਕਰੋ ਪੈਪੂ ਸੈਂਡ ਕਰੋ ਯਾਰ ਖਰਚਾ ਨਹੀਂ ਚੱਲਦਾ ਮੇਰਾ ਬਿਸਕਟ 'ਤੇ ਹੀ ਚੱਲਦੀ ਪਈ ਹਾਂ ਮੈਂ ਬਿਸਕਟ 'ਤੇ ਹੀ ਮੇਰਾ ਚੱਲੀ ਜਾਂਦਾ ਖਰਚਾ ਹੈ ਸੈਂਡ ਕਰੋ ਯਾਰ ਬਾਹਰ ਤੋਂ ਜਿਹੜੇ ਬਾਹਰਲੇ ਨੇ ਹੈਂ ਬਾਹਰਲੇ ਤੁਸੀਂ ਕੀ ਦੇਖਦੇ ਹੋ ਮੈਨੂੰ ਹੈਂ ਸੈਂਡ ਨਹੀਂ ਕਰ ਸਕਦੇ ਯਾਰ ਅੱਜ ਮੈਂ ਆਪਣਾ ਇੱਕ ਹੋਰ ਚੈਨਲ ਬਣਾਇਆ ਕਮਲ ਫੈਮਿਲੀ ਵਲੌਗ ਹੁਣ ਮੈਂ ਆਪਣੇ ਫੈਮਿਲੀ ਨਾਲ ਵਲੌਗ ਬਣਾ ਕੇ ਪਾਇਆ ਕਰਨਾ ਚੈਨਲ ਮੇਰਾ ਨਵਾਂ ਚੈਨਲ ਆ ਯੂਟਿਊਬ ਦਾ ਨਹੀਂ ਉਹ ਇੰਸਟਾ ਦਾ ਇੰਸਟਾ ਦਾ ਬਣਾਇਆ ਇੰਸਟਾ ਪਤਾ ਕਿਉਂ ਬਣਾਇਆ ਪਹਿਲਾਂ ਉੱਥੇ ਫੋਲੋਅਰ ਇਕੱਠੇ ਹੋ ਜਾਣ ਫੇਮਸ ਹੋਣ ਲਈ ਫਿਰ ਮੈਂ ਸਾਰੇ ਪਾਸੇ ਆਊਂਗੀ ਚੱਲ ਚੈਨਲ ਵੀ ਬਣਾਇਆ ਜਦੋਂ ਵੀਡੀਓ ਪਾਉਂਗੀ ਦੇਖ ਲਿਓ ਸਭ ਕੁਛ ਬਣਾਇਆ ਹੈ ਕਮਲ ਫੈਮਿਲੀ ਵਲੌਗ 'ਚ ਵਾਓ ਜੀ ਰੀਅਲੀ ਮੈਂ ਆਪ ਕੁਈਨ ਹੋ ਆਈ ਲਾਈਕ ਯੂ ਮਨੀਪਾਲ ਪੁਨੀਆ ਥੈਂਕ ਯੂ ਐਡੀ ਜਨਤਾ ਮੁੜ ਕੇ ਮਰਦੇ ਆ ਕਿ ਓਨਲੀ ਫੈਨ ਪੇਜ ਮਾਲਵਾ ਸੋਸ਼ਲ ਓਨਲੀ ਫੈਨ ਪੇਜ ਮੈਂ ਨਹੀਂ ਹੈਗੀ ਉੱਥੇ ਮੈਂ ਜਾਣਾ ਵੀ ਨਹੀਂ ਚਾਹੁੰਦੀ ਤੁਹਾਡਾ ਬੋਏਫ੍ਰੈਂਡ ਕਿੱਥੇ ਹੈ ਉਹ ਜਿਹੜਾ ਮੁੱਛ ਵਾਲਾ ਪਤਲਾ ਜਿਹਾ ਹੀ ਇਜ਼ ਨੋਟ ਮਾਈ ਬੋਏਫ੍ਰੈਂਡ ਫੋਨ ਪੇ ਨੰਬਰ ਸੈਂਡ ਕਰੋ ਮੈਂ ਸੈਂਡ ਕਰਦਾ ਹਾਂ ਕਿਤਨੇ ਸੈਂਡ ਕਰੋਗੇ ਫਿਰ ਤਾਂ ਹੀ ਦੇਵਾਂ ਤਾਂ ਮੈਂ ਜੇ ਕਰੋਂਗੇ ਹੈ ਨਾ ਵਾਧੂ ਮੈਂ ਤਾਂ ਆਪਣਾ ਫੋਨ ਨੰਬਰ ਦੇਵਾਂ ਤੁਸੀਂ ਬੰਗਾ ਨਵਾਂ ਸ਼ਹਿਰ ਆਏ ਹੋ ਕਦੇ ਨਹੀਂ ਨਹੀਂ ਆਈ ਮਾਲਵਾ ਸਪੈਸ਼ਲ ਪੰਜਾਬ ਕਿੱਥੇ ਆ ਆਪਣੇ ਘਰੇ ਹੁਣੇ ਆਪਣੇ ਘਰੇ ਹੋਣੇ ਸਾਰੇ ਯਾਰ ਬੰਗਾ ਨਵਾਂ ਸ਼ਹਿਰ ਆਇਓ ਨਹੀਂ ਆਈ ਯਾਰ ਮੈਂ ਪਾਸ ਤੈਨੂੰ ਪੁੱਤ 40 ਪੇ ਸੁਪਰ ਚੈਟ ਕਰੇ ਹੈ ਹਾਂਜੀ ਬਲਵਿੰਦਰ ਸਿੰਘ ਤੁਸੀਂ ਕਿੱਥੇ ਆ ਮੈਨੂੰ ਥੈਂਕ ਯੂ ਤੂੰ ਸਿਰਾ ਕਮਲ ਲਾਰਾ ਮੈਨੂੰ ਮੰਮਾ ਵੀ ਮੰਮਾ ਲਿਖਿਆ ਕਿ ਮੰਮਾ ਲਿਖਿਆ ਯਾਰ ਤੂੰ ਸਿਰਾ ਕਮਲ ਤੇਰਾ ਮੰਮਾ ਵੀ ਅੱਛਾ ਮੰਮੀ ਨੂੰ ਕਹਿੰਦਾ ਪਿਆ ਥੈਂਕ ਯੂ ਮੰਮੀ ਨੂੰ ਵੀ ਕਹਿ ਦਾਂਗੀ ਤੂੰ ਕਹਿ ਰਿਹਾ ਸੀ
मम्मी भी सिरा ने कह दांगे। He was always claimed his as your boyfriend. कुछ भी मेरे तो पता नहीं किन्ने बॉयफ्रेंड सी गिनती दी नहीं मतलब गिनती भी करा तो घट होगा कोई उन्ना उन्ना चेक मैं क्या पता यार नशा किया नशे लिए पैसे ही नहीं है नशा की करना पैन चो दारू भी मैं ओ नहीं पींदी नशा भी मैं ओ नहीं करती एको चीज का नशा मैनू बस निगरो का ना सुने तुसी निगरो मैं दस नहीं सकती बस समझ जाओ मैं कभी झूठ नहीं बोलूंगा मैं बिश्नोई हूँ और आपको पता है बिश्नोई कभी झूठ नहीं बोले बोलते हैं बिश्नोई हो आपकी वैष्णवी हो मेरे को सही समझ नहीं आया यहाँ पे क्या लिखा आपने स्मोकिंग कर दे हो नहीं हुक्का हुक्का पी लेंदे बुरा दी सा बुरा दा की फायदा क्यों तू बुरा मैनू दवानी आ 38 लैके आ जी 32 सेक्टर विशाल मैगा मार दे बैक साइड 10-15 बुरा लैके मेरे को आई तो मैं तेरे तो मैं गिफ्ट एक्सेप्ट करूंगी नाल तेरे नाल पीवांगी एक कॉफी का कप ओदा बिल भी तू ही देगा ठीक है क्लैब मालवा स्पेशल ये जिंदगी च कदी नहीं हो सकता कदी नहीं हो सकता क्योंकि मैं जिन्ना कमाउनी आ अपने यूट्यूब फेसबुक तो मैं उहदे च खुश हाँ मेरा खर्चा चलता चंगा चलता वधिया चलता ते समझ लो एक ब्रांच हैड दी जो बैंक दे ब्रांच हैड दी जो सैलरी हुंदी है ओना मैं कमा लैनी हाँ मैं बैंक च एक छोटा जिहा इंपलॉय सी पहला बट मेरी सैलरी वधदे वधदे 8 साल च वधिया हो गई सी
ਬਟ ਇੱਕ ਬ੍ਰਾਂਚ ਹੈਡ ਦੀ ਜਿਹੜੀ ਸੈਲਰੀ ਹੁੰਦੀ ਹੈ ਹੁਣ ਅੱਜ ਦੀ ਡੇਟ 'ਚ ਮੇਰੀ ਓਨੀ ਕੀ ਹੈਗੀ ਆ। ਮੈਂ ਇੰਨੇ 'ਚ ਖੁਸ਼ ਹਾਂ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਜੇ ਮੈਂ ਹਾਈ ਪੈਸੇ ਕਰਦੀ ਹੁੰਦੀ, ਹਲਨ ਕਰਦੀ ਹੁੰਦੀ ਤੇ ਘੱਟ ਜਨਤਾ ਨਹੀਂ ਮੈਨੂੰ ਫੋਲੋ ਕਰਦੀ, ਘੱਟ ਬੰਦੇ ਨਹੀਂ ਮੈਨੂੰ ਪਿਆਰ ਕਰਦੇ। ਬਹੁਤ ਨੇ, ਬਹੁਤ ਲਾਈਨ 'ਚ ਬਹੁਤ ਨੇ। ਮੈਂ ਫਿੱਟਦੀ ਰਹਿੰਦੀ ਹਾਂ, ਮੈਂ ਸਿੰਗਲ ਹਾਂ, ਮੈਂ ਸੱਚੀ ਫਿੱਟਦੀ ਹਾਂ ਕਿ ਮੈਨੂੰ ਆਹ ਚੀਜ਼, ਮੈਂ ਤਰਸੀ ਹਾਂ, ਹੈ ਨਾ, ਯੇ ਵੋ ਹੈ, ਪਿਆਰ ਲਈ। ਇਹ ਨਹੀਂ, ਇਹ ਨਾ ਸਮਝੋ ਕਿ ਬੰਦਾ ਬਸ ਇੱਕੋ ਚੀਜ਼ ਲਈ ਤਰਸਦਾ ਹੁੰਦਾ, ਹੈ ਨਾ। ਇੱਕ ਸੱਚੇ ਪਿਆਰ ਲਈ ਤਰਸੀ ਹੋਈ ਹਾਂ। ਸੋ ਮੇਰਾ ਜਦੋਂ ਵਿਆਹ ਹੋ ਜਾਊਗਾ ਨਾ, ਬਸ ਮੈਂ ਆਹ ਸਾਲ ਜਾਂ ਅਗਲੇ ਸਾਲ ਕਰਾ ਲੈਣਾ ਯਾਰ। ਮੈਨੂੰ ਇੱਕ ਸਪੋਰਟ ਕਰਨ ਵਾਲਾ ਬੰਦਾ ਚਾਹੀਦਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਨੂੰ ਪਿਆਰ ਕਰੇ। ਬਸ ਪਿਆਰ ਦਾ ਮਤਲਬ ਉਹੀ ਨਹੀਂ ਹੁੰਦਾ ਕਿ ਹਾਂ ਬੈੱਡ 'ਤੇ, ਹੈ ਨਾ, ਉਹ ਨਹੀਂ। ਕੇਅਰ ਕਰਨਾ ਵੀ ਕਿਸੇ ਨੂੰ ਕਹਿੰਦੇ ਨਾ, ਕੇਅਰ ਕਰੇ ਮੇਰੀ, ਯੇ ਵੋ ਮੇਰੀ ਕੋ ਲਗਤਾ ਹੈ ਆਪ ਚਿੱਟੇ ਦੇ ਖਿਲਾਫ ਮੈਂ ਖੜੀ ਰਹਿੰਦੀ ਹਾਂ ਹਮੇਸ਼ਾ। ਚਿੱਟੇ ਲਈ ਤਾਂ ਪੈਸੇ ਕਿੱਥੇ ਹੁੰਦੇ ਆ, ਚਿੱਟਾ ਤਾਂ ਬਹੁਤ ਮਹਿੰਗਾ ਹੁੰਦਾ ਵੀਰੇ। ਮੇਰੇ ਤਾਂ ਨਾਲ ਦੇ ਲਾਉਂਦੇ ਸੀਗੇ ਤਾਂ ਪਤਾ, ਚਿੱਟਾ ਬਹੁਤ ਮਹਿੰਗਾ ਹੁੰਦਾ। ਸੋ ਆਪਣੇ ਕੋਲ ਤਾਂ ਹੈ ਨਹੀਂ ਚਿੱਟੇ ਲਈ ਪੈਸੇ, ਨਾ ਆਪਾਂ ਕਿਸੇ ਨੂੰ ਦਈਏ, ਨਾ ਉਹਦੇ ਬਾਰੇ ਦੂਰੋਂ ਇਹੋ ਜਿਹੇ ਬੰਦਿਆਂ ਨੂੰ ਦੇਖ ਕੇ ਸਤਿ ਸ਼੍ਰੀ ਅਕਾਲ ਆ। ਹੁਣ ਪਹਿਲਾਂ ਮੇਰੇ ਸਰਕਲ 'ਚ ਸੀਗੇ ਕੁਛ ਇਹੋ ਜਿਹੇ ਬੰਦੇ ਜਿਹੜੇ ਪੀਂਦੇ ਸੀ, ਹੈ ਨਾ। ਹੁਣ ਆਪਾਂ ਬਸ ਹਾਏ ਹੱਲੋ ਰੱਖੀ ਆ ਕਿ ਵਿਗਾੜੀ ਵੀ ਨਹੀਂ ਅਤੇ ਬਣਾਈ ਵੀ ਨਹੀਂ ਉਹਨਾਂ ਨਾਲ। ਬਹੁਤ ਮਨਾ ਕੀਤਾ, ਬਹੁਤ ਮੈਂ ਆਪਣਾ ਮਤਲਬ ਪਿੱਟ ਕੇ ਦੇਖ ਲਿਆ, ਉਹਨਾਂ ਨੇ ਚਿੱਟਾ ਨਹੀਂ ਛੱਡਿਆ। ਮੇਰੀ ਜੇਬ ਉਦੋਂ ਖਾਲੀ ਹੋ ਗਈ ਸੀ। ਸੋ ਮੈਂ ਹੱਥ ਜੋੜਤੇ, ਭਾਈ ਨਹੀਂ, ਹੁਣ ਬਹੁਤ ਹੋ ਗਿਆ, ਕੀ ਪਤਾ ਖਰੇ ਕੱਲ੍ਹ ਨੂੰ ਮੈਨੂੰ ਲੱਗ ਜਾਂਦੀ ਉਹ ਚੀਜ਼। ਇਸ ਕਰਕੇ ਜਿਹੜਾ ਬੰਦਾ ਚਿੱਟਾ ਲਾਉਂਦਾ ਉਸ ਬੰਦੇ ਦੇ ਲਿੰਕ 'ਚ ਵੀ ਨਾ ਰਹੋ। ਜੇ ਤੁਸੀਂ ਉਸ ਬੰਦੇ ਦੇ ਲਿੰਕ 'ਚ ਰਹੋਗੇ ਨਾ, ਤੁਹਾਨੂੰ ਇੱਕ ਨਾ ਇੱਕ ਦਿਨ ਉਹ ਆਪਣੇ 'ਤੇ ਲਾ ਹੀ ਲਊਗਾ। ਕਿਉਂਕਿ ਇਹ ਇੱਕ ਬੀਜ ਲਾਉਂਦੇ ਆ, ਇੱਕ ਛੋਟਾ ਕੀ ਕਹਿੰਦੇ ਪੌਦਾ ਜਿਹਾ ਲਾਉਂਦੇ ਆ। ਉਹਨੇ ਪੇੜ ਹੋ ਕੇ ਜਦੋਂ ਛਾਵਾਂ ਕਰਨੀ ਆ ਉਹਨਾਂ ਨੂੰ ਹੀ ਕਰਨੀ ਆ। ਉਹ ਪਹਿਲਾਂ ਆਪਣੇ ਵੱਲੋਂ 40-50 ਹਜ਼ਾਰ ਰੁਪਏ ਲਾਉਣ ਨੂੰ ਤਿਆਰ ਵੀ ਹੋ ਜਾਂਦੇ ਆ। ਉਹ ਸੋਚਦੇ ਆ ਕਿ ਚੱਲ ਇਨਵੈਸਟਮੈਂਟ ਕਰਦੇ ਆ, ਇੱਕ ਤਰੀਕੇ ਦੀ ਇਨਵੈਸਟਮੈਂਟ ਆ। ਇਹ ਚਿੱਟੇ ਵਾਲੇ ਬੰਦੇ ਕਰਦੇ ਹੁੰਦੇ ਆ, ਅਤੇ ਜਿਹੜੇ ਲਵਾਉਂਦੇ ਆ ਇਹ ਇਨਵੈਸਟਮੈਂਟ ਕਰਦੇ ਆ ਤੁਹਾਡੇ 'ਤੇ, ਅਤੇ ਤੁਸੀਂ ਪਹਿਲਾਂ ਤਾਂ ਖੁਸ਼ ਹੋ ਕੇ ਕਰ ਲੈਂਦੇ ਹੋ, ਫਿਰ ਉਸ ਤੋਂ ਬਾਅਦ ਤੁਹਾਡੇ ਤੋਂ ਕਰਾਉਂਦੇ ਆ। ਇਹ ਫੈਕਟ ਹੈ। ਮੈਂ ਤਾਂ ਇਹੋ ਜਿਹੇ ਬੰਦਿਆਂ 'ਚ ਰਹੀ ਹਾਂ ਤਾਂ ਮੈਨੂੰ ਪਤਾ ਯਾਰ, ਬਹੁਤ ਗੰਦੀ ਲਾਈਫ ਹੁੰਦੀ ਹੈ ਇਹਨਾਂ ਦੀ, ਬਹੁਤ ਗੰਦੀ। ਮੈਂ ਸਾਰਿਆਂ ਨੂੰ ਕਹਿੰਦੀ ਹਾਂ ਇਸ ਲਾਈਨ 'ਚ ਪਿਓ ਨਾ ਯਾਰ, ਇਹ ਲਾਈਨ ਇੰਨੀ ਕੁ ਮਾੜੀ ਆ ਨਾ। ਕੋਈ ਛੋਟੇ ਤੋਂ ਛੋਟਾ ਬੰਦਾ, ਵੱਡੇ ਤੋਂ ਵੱਡਾ ਬੰਦਾ ਵੀ ਇਸ ਚੀਜ਼ 'ਚ ਨਾ ਇੱਕ ਗਿਰਿਆ ਬੰਦਾ ਸਮਾਨ ਬਣ ਜਾਂਦਾ, ਉਹਦੀ ਕੋਈ ਇੱਜ਼ਤ ਨਹੀਂ ਰਹਿੰਦੀ, ਉਹਦੀ ਫੈਮਲੀ ਇੱਜ਼ਤ ਨਹੀਂ ਕਰਦੀ, ਉਹਦੇ ਯਾਰ ਦੋਸਤ ਇੱਜ਼ਤ ਨਹੀਂ ਕਰਦੇ, ਉਹਦੇ ਬਾਹਰ ਕੋਈ ਵੀ ਆ ਉਹਦੀ ਇੱਜ਼ਤ ਨਹੀਂ ਕਰਦਾ ਬੰਦਾ ਨਾ। ਸੋ ਸਭ ਤੋਂ ਪਹਿਲਾਂ ਆਪਣੀ ਸੈਲਫ ਰਿਸਪੈਕਟ ਆ ਉਹਨੂੰ ਦੇਖੋ। ਇਹ ਇੱਕ ਚੀਜ਼ ਆ, ਇੱਕ ਚੀਜ਼ ਨੂੰ ਛੱਡੋ, ਦਫਾ ਕਰੋ,
ਹੁਣ ਮੈਂ ਲਾਈਵ ਤੇ ਬੈਠੀ ਆ, ਨਹੀਂ ਤਾਂ ਮੈਂ ਗਾਲ ਗੂਲ ਕੱਢ ਕੇ ਗੱਲ ਕਰਨੀ ਸੀ। ਮੇਰੇ ਤੋਂ ਗੱਲ ਹੋ ਹੀ ਨਹੀਂ ਰਹੀ ਹੈ ਸਹੀ ਤਰੀਕੇ ਨਾਲ ਯਾਰ, ਬਿਨਾਂ ਗਾਲ ਦੇ। ਸੋ ਮੈਨੂੰ ਬੋਰੀਅਤ ਲੱਗ ਰਹੀ ਹੈ, ਸੋਰੀ, ਮਜ਼ਾਕ ਕਰ ਰਿਹਾ ਸੀ ਜੀ, ਰੀਅਲੀ ਆਈ ਐਮ ਸੋਰੀ। ਇਟਸ ਓਕੇ, ਤੁਸੀਂ ਚਿੱਟੇ ਵਾਰੀ ਗੱਲ ਛੇੜੀ, ਵਧੀਆ ਕੀਤੀ ਗੱਲ, ਇੱਕ ਮੈਂ ਗੱਲ ਕੀਤੀ ਇਹ। ਚਲੋ ਜੋ ਵੀ ਸੋਸ਼ਲ ਮੀਡੀਆ 'ਤੇ ਆਪਾਂ ਗੱਲ ਕਰ ਦਿੰਦੇ ਹਾਂ, ਯੂਟਿਊਬ 'ਤੇ ਕਰ ਦਿੰਦੇ, ਇੱਕ ਇਹ ਇਤਿਹਾਸ ਬਣ ਜਾਂਦੀ ਹੈ ਗੱਲ, ਮਤਲਬ ਇਹ ਗੱਲ ਬਹੁਤ ਸਾਲੋ ਸਾਲ ਤੱਕ ਚੱਲਣੀ ਹੈ। ਸੋ ਮੈਂ ਚਾਹੁੰਦੀ ਹਾਂ ਮੇਰੀ ਲਾਈਵ ਇੱਦਾਂ ਹੀ ਪਈ ਰਹੇ, ਅਤੇ ਮੈਨੂੰ ਸਵਾਦ ਨਹੀਂ ਆ ਰਿਹਾ ਲਾਈਵ 'ਤੇ ਯਾਰ, ਗਾਲ ਗੁਲ ਨਿਕਲਦੀ ਨਹੀਂ ਪਈ ਮੂੰਹੋਂ, ਕਿਉਂਕਿ ਗਾਈਡਲਾਈਨ ਹੈਗੇ ਇਹਨਾਂ ਦੇ, ਕੁਛ ਬ੍ਰੇਕ ਨਹੀਂ ਕਰਨੇ ਮੈਂ, ਇੱਥੋਂ ਮੇਰੀ ਮਹੀਨੇ ਦੀ ਸੈਲਰੀ ਜੀ ਆਉਂਦੀ ਆ। ਸੋ ਯਾਰ ਮੈਂ ਚੱਲਦੀ ਹਾਂ, ਬਿਨਾਂ ਗਾਲ ਤੋਂ ਮੇਰੇ ਤੋਂ ਗੱਲ ਨਹੀਂ ਹੁੰਦੀ, ਅਤੇ ਮੈਂ ਇੰਸਟਾ 'ਤੇ ਜਦੋਂ ਆਊਂਗੀ ਉੱਥੇ ਹੀ ਗੱਲ ਕਰਾਂਗੀ ਲਾਈਵ, ਹੈ ਨਾ, ਜਦੋਂ ਵੀ ਆਈ। ਕਮਲ 786 ਮੇਰਾ ਫੇਸਬੁੱਕ ਪੇਜ ਆ, ਉੱਥੇ ਮੈਂ ਡੇਲੀ ਲਾਈਵ ਹੁੰਦੀ ਹਾਂ, ਉੱਥੇ ਆ ਕੇ ਮੈਨੂੰ ਦੇਖ ਲਿਓ। ਓਕੇ ਨਾਓ ਬਾਏ, ਘੰਟਾ ਹੋ ਗਿਆ, ਅਤੇ ਤੁਸੀਂ ਵੀ ਆਪਣਾ ਘੰਟਾ ਸਾਂਭ ਕੇ ਰੱਖੋ, ਅਤੇ ਅੱਜ ਮੇਰੇ ਨਾਂ ਦੀ ਸਾਰੇ ਜਣੇ ਮਾਲਾ ਜਪਿਓ ਅਤੇ ਸੋ ਜਿਓ। ਪਤਾ ਨਹੀਂ ਕਿੰਨੀ ਜਨਤਾ ਮੇਰੇ ਨਾਂ ਦੀ ਡੇਲੀ, ਪਤਾ ਨਹੀਂ ਕਿੰਨੀ ਜਨਤਾ ਨਾਂ ਜਪਦੀ ਹੋਊਗੀ। ਲੋਕ ਮੈਨੂੰ ਵੀਡੀਓ ਕਾਲ ਕਰਕੇ ਆਪਣੇ ਉਹ ਮੋਬਾਈਲ ਨੂੰ ਪੁੱਠਾ ਕਰ ਦਿੰਦੇ ਆ। ਮੈਂ ਮੋਬਾਈਲ ਹੀ ਕੀ ਕਹਿੰਦੇ ਆਪਣੇ ਭਰਾ ਨੂੰ ਦੇ ਛੱਡਿਆ, ਮੈਂ ਕਿਹਾ ਭਰਾਵਾ ਤੂੰ ਦੇਖਦਾ ਰਹੀ, ਇੰਗੇ ਬਿੰਗੇ ਕਾਲੇ ਚਿੱਟੇ ਸਾਰੇ ਤੂੰ ਦੇਖਦਾ ਰਹੀ। ਉਹ ਬਲੌਕ ਕਰ ਦਿੰਦਾ ਵਾ ਨਾਲ ਦੀ ਨਾਲ, ਹੁਣ ਉਹ ਜੇ ਕਿਸੇ ਨੇ 6 ਵਜੇ ਤੋਂ ਬਾਅਦ ਕਾਲ ਕੀਤੀ ਵਟਸਐਪ 'ਤੇ ਤਾਂ ਉਹ ਬਲੌਕ ਕਰ ਦਿੰਦਾ ਨਾਲ ਦੀ ਨਾਲ। ਹੁਣ ਮੇਰੇ ਕੋਲ ਨਹੀਂ ਹੈਗਾ ਵਟਸਐਪ ਨੰਬਰ, ਅਤੇ ਚਲੋ ਬਾਏ, ਲਵ ਯੂ, ਇੱਦਾਂ ਹੀ ਲਾਈਵ 'ਤੇ ਆਉਂਦੇ ਰਹੋ, ਗੱਲ ਕਰਦੇ ਰਹੋ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਮੇਰੀ ਲਾਈਵ ਦੇਖਦਾ ਕਦੀ ਬੋਰ ਨਹੀਂ ਹੁੰਦਾ। ਅੱਜ ਮੈਨੂੰ ਲੱਗਿਆ ਕਿ ਲਾਈਵ 'ਚ ਕੋਈ ਦਮ ਨਹੀਂ ਹੈਗਾ, ਮਤਲਬ ਲਿਟਲ ਬਿਟ ਨਹੀਂ ਹੈਗਾ, ਕਿਉਂਕਿ ਮੈਂ ਆਪ ਬੋਰ ਹੋ ਰਹੀ ਹਾਂ। ਸੋ ਲਾਈਕ ਕਰ ਦਿਓ ਛੇਤੀ ਛੇਤੀ, ਵੀਡੀਓ ਨੂੰ ਛੇਤੀ ਛੇਤੀ ਲਾਈਕ ਕਰ ਦਿਓ ਪਲੀਜ਼, ਅਤੇ ਮੈਂ ਜਾਵਾਂ, ਮੈਨੂੰ ਇਜਾਜ਼ਤ ਦਿਓ, ਟਾਟਾ ਬਾਏ ਬਾਏ। ਸਬਸਕ੍ਰਾਈਬ ਕਰ ਲਓ, ਜਿਹਨੇ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ, ਹਾਲੇ ਵੀ ਟਾਈਮ ਆ, ਕਰ ਲਓ, ਬਾਏ। ਓਏ ਹਾਏ, ਉੱਠ ਗਿਆ ਤੁਹਾਡਾ ਉਹ ਜੀਜਾ ਭਤੀਜਾ ਮੇਰਾ, ਉੱਠ ਗਿਆ, ਮੈਂ ਜਾ ਰਹੀ ਹਾਂ ਉਹਨੂੰ ਦੁੱਧ ਦੁੱਧ ਪਿਲਾਵਾਂ ਜਾ ਕੇ। ਮੇਰਾ ਨਹੀਂ ਆਉਂਦਾ, ਮੇਰਾ ਨਹੀਂ ਆਉਂਦਾ, ਉਹ ਬੋਤਲ ਵਾਲਾ ਦੁੱਧ ਪਿਲਾਵਾਂ।